ਕੋਈ ਮੈਂ ਸਵੇਰੇ ਗੱਲ ਕਰਦਾ ਵਾਹਿਗੁਰੂ ਜੀ ਵਾਹਿਗੁਰੂ ਜੀ ਥੈਂਕ ਯੂ ਠੀਕ ਹੈ ਬਾਬਾ ਜੀ ਬੈਠੋ ਦੋ ਮਿੰਟ ਬੈਠਾ ਉਹ ਮੀਟਿੰਗ ਦੇ ਟਾਈਮ ਸਾਹਮਣੇ ਦੇਖੋ ਜੀ ਡਨ ਥੈਂਕ ਯੂ ਹੋ ਗਈ ਭਾਈ ਹੋ ਗਈ
ਚਲੋ ਜੀ ਬਾਬਾ ਹੋ ਗਈ ਭਾਈ ਆ ਜਾ ਓਕੇ ਜੀ ਓਕੇ ਭਾਈ ਠੀਕ ਹੈ ਜੀ ਚਲੋ ਜੀ ਧਿਆਨ ਲਾਓ ਤੇ ਮੈਡਮ ਸਾਈਡ ਤੇ ਡਾਕਟਰ ਸਾਹਿਬ ਸਾਰੀ ਸੰਗਤ ਨੂੰ ਬੇਨਤੀ ਹੈ ਜੀ ਆਪਾਂ ਦੋਵੇਂ ਹੱਥ ਚੱਕ ਕੇ ਡਾਕਟਰ ਸ਼ਾਨ ਜੀ ਦੇ ਹੱਕ ਵਿੱਚ ਨਾਰੇ ਲਾਉਣੇ ਆ ਜੀ ਦੋਵੇਂ ਹੱਥ ਚੱਕ ਕੇ ਡਾਕਟਰ ਸ਼ਾਹ ਕੁਮਾਰ ਡਾਕਟਰ ਸ਼ਾਹ ਕੁਮਾਰ ਮੈਡਮ ਸੋਨੀਆ ਡਾਕਟਰ ਰਾਜ ਕੁਮਾਰ ਜੀ ਚੱਬੇਵਾਲ ਡਾਕਟਰ ਸ਼ਾਹ ਕੁਮਾਰ ਜੀ ਡਾਕਟਰ ਸ਼ਾਹ ਕੁਮਾਰ ਜੀ ਸਭ ਤੋਂ ਪਹਿਲਾਂ ਪੱਤੇ ਵਿੱਚ ਸਾਂਝ ਪਾਈਏ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇੱਥੇ ਇਸ ਮਕਸਦ ਦੇ ਨਾਲ ਇਕੱਠੇ ਹੋਏ ਹਾਂ ਸਾਨੂੰ ਸਾਰਿਆਂ ਨੂੰ ਪਤਾ ਆ ਕਿ ਆਮ ਆਦਮੀ ਪਾਰਟੀ ਵੱਲੋਂ ਜੋ 20 ਤਰੀਕ ਨੂੰ ਜਿਮਨੀ ਚੋਣ ਹੋਣ ਜਾ ਰਹੀ ਆ ਉਸਦੀ ਟਿਕਟ ਡਾਕਟਰ ਰਾਜ ਕੁਮਾਰ ਜੀ ਦੇ ਬੇਟੇ ਡਾਕਟਰ ਜਤਿੰਦਰ ਕੁਮਾਰ ਜੀ ਮੈਡਮ ਸੋਨੀਆ ਜੀ ਦੇ ਭਤੀਜੇ ਡਾਕਟਰ ਇਸ਼ਾਂਕ ਜੀ ਨੂੰ ਮਿਲੀ ਹੈ ਇੱਕ ਅਪੀਲ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਈ ਹੈ ਆਉਂਦਿਆਂ ਜੋ ਵੀ ਤੁਸੀਂ ਨਿੱਘਾ ਸਵਾਗਤ ਕੀਤਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜਿਸ ਤਰ੍ਹਾਂ ਤੁਸੀਂ ਮੋਢੇ ਨਾਲ ਮੋਢਾ ਮਿਲਾ ਕੇ ਡਾਕਟਰ ਰਾਜ ਜੀ ਦਾ ਹੁਣ ਤੱਕ ਮਾਣ ਵਧਾਉਂਦੇ ਆਏ ਹਾਂ ਇਸੇ ਤਰ੍ਹਾਂ ਬੱਚੇ ਇਸ਼ਾਂਕ ਤੇ ਵੀ ਆਪਣਾ ਆਸ਼ੀਰਵਾਦ ਰੱਖਣਾ ਇਸ ਤੋਂ ਪਹਿਲਾਂ ਕਿ ਗੱਲਬਾਤ ਦਾ ਸਿਲਸਿਲਾ ਮੈਡਮ ਸੋਨੀਆ ਜੀ ਡਾਕਟਰ ਇਸ਼ਾਂਕ ਜੀ ਨਾਲ ਕੀਤਾ ਜਾਵੇ ਮੈਂ ਤੁਹਾਡੇ ਪਿੰਡ ਦੇ ਪ੍ਰਧਾਨ ਰਾਮਕਿਸ਼ਨ ਜੀ ਨੂੰ ਬੇਨਤੀ ਕਰਦੀ ਹਾਂ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਸ਼੍ਰੀ ਰਾਮਕਿਸ਼ਨ ਜੀ ਪਰਮ ਪਰਮ ਸਤਿਕਾਰਯੋਗ ਅੱਜ ਦੇ ਇਸ ਫੰਕਸ਼ਨ ਦੇ ਮੁੱਖ ਮਹਿਮਾਨ ਡਾਕਟਰ ਇਸ਼ਾਂਕ ਕੁਮਾਰ ਜੀ ਹਲਕਾ ਵਿਧਾਇਕ ਚੱਬੇਵਾਲ ਮੈਡਮ ਸੋਨੀਆ ਜੀ ਸਰਪੰਚ ਗ੍ਰਾਮ ਪੰਚਾਇਤ ਬਜਰਾਵਰ ਜੀ ਸਮੂਹ ਗ੍ਰਾਮ ਪੰਚਾਇਤ ਬਜਰਾਵਰ ਡਾਕਟਰ ਰੋਮੀ ਜੀ ਚੱਬੇਵਾਲ ਤੋਂ ਹੋਰ ਇਲਾਕੇ ਤੋਂ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਸੱਜਣੋ ਬੀਬੀਓ ਭੈਣੋ ਨੌਜਵਾਨ ਸਾਥੀਓ ਤੇ ਬਜ਼ੁਰਗੋ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਆਮ ਆਦਮੀ ਪਾਰਟੀ ਤੋਂ ਹਲਕਾ ਵਿਧਾਇਕ ਡਾਕਟਰ ਇਸ਼ਾਂਕ ਕੁਮਾਰ ਜੀ ਜਿਹੜੇ ਕਿ ਡਾਕਟਰ ਰਾਜ ਕੁਮਾਰ ਜੀ ਦੇ ਸਪੁੱਤਰ ਹਨ ਉਹ ਹਲਕਾ ਚੱਬੇਵਾਲ ਤੋਂ ਡਾਕਟਰ ਰਾਜ ਕੁਮਾਰ ਜੀ ਜਿਹਨਾਂ ਨੂੰ ਤੁਸੀਂ
ਐਮਐਲਏ ਤੋਂ ਐਮਪੀ ਬਣਾ ਕੇ ਸੈਂਟਰ ਦੀ ਸਰਕਾਰ ਦੇ ਵਿੱਚ ਭੇਜਿਆ। ਡਾਕਟਰ ਰਾਜ ਕੁਮਾਰ ਜੀ ਦੀ ਸੀਟ ਖਾਲੀ ਹੋ ਗਈ ਸੀ, ਸੋ ਜਿਮਨੀ ਚੋਣ ਉਹਨਾਂ ਦੇ ਬੇਟੇ ਡਾਕਟਰ ਇਸ਼ਾਂਤ ਕੁਮਾਰ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਹਨ, ਮਾਨਯੋਗ ਭਗਵੰਤ ਮਾਨ ਜੀ ਸੀਐਮ ਸਾਹਿਬ, ਜਿਨ੍ਹਾਂ ਨੇ ਡਾਕਟਰ ਰਾਜ ਕੁਮਾਰ ਜੀ ਉਹਨਾਂ ਦੇ ਉੱਤੇ ਬਹੁਤ ਮਿਹਰਬਾਨੀ ਕੀਤੀ ਆ, ਔਰ ਉਹਨਾਂ ਦੇ ਬੇਟੇ ਨੂੰ ਐਮਐਲਏ ਦੀ ਟਿਕਟ ਦਿੱਤੀ ਆ। ਪਰ ਸੀਆਈਡੀ ਦੀਆਂ ਜੋ ਰਿਪੋਰਟਾਂ ਆ, ਜੋ ਸੀਆਈਡੀ ਦੀਆਂ ਰਿਪੋਰਟਾਂ ਕੈਂਡੀਡੇਟ ਵਧੀਆ ਹੋਣ ਦੇ ਨਾਤੇ ਜਾਣੀਆਂ, ਉਹਨਾਂ ਨੂੰ ਟਿਕਟ ਦਿੱਤੀ ਜਾਣੀ ਆ। ਸੋ ਡਾਕਟਰ ਰਾਜ ਕੁਮਾਰ ਜੀ ਦੇ ਬੇਟੇ, ਇਹਨਾਂ ਵਾਸਤੇ ਭਗਵੰਤ ਮਾਨ ਜੀ ਨੇ ਆਪਣਾ ਜਿਹੜਾ ਮਾਣ ਪ੍ਰਾਪਤ ਕੀਤਾ, ਔਰ ਡਾਕਟਰ ਰਾਜ ਕੁਮਾਰ ਜੀ ਦੇ ਲੜਕੇ ਡਾਕਟਰ ਇਸ਼ਾਂਤ ਕੁਮਾਰ ਜੀ ਸਾਡੇ ਇਸ ਇਲਾਕੇ ਤੋਂ ਸਾਡਾ ਬਹੁਤ ਹੀ ਪੁਰਾਣਾ ਰਿਸ਼ਤਾ ਆ। ਬਜ਼ੁਰਗ ਬੈਠੇ ਆ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਆ। ਮੇਰੇ ਮਾਤਾ ਜੀ ਨੇ ਇੱਥੇ 8-10 ਸਾਲ ਪੜ੍ਹਾਇਆ ਅਤੇ ਮੈਂ ਤਾਂ ਖੇਲਿਆ ਪਲਿਆ ਵੀ ਇਹਨਾਂ 'ਚ ਹੀ ਹਾਂ। ਅਤੇ ਜਿੱਦਾਂ ਕਿ ਹੁਣ ਗੱਲ ਕੀਤੀ ਆ ਰਾਮਕਿਸ਼ਨ ਜੀ ਨੇ ਕਿ ਇਲੈਕਸ਼ਨ ਆ ਗਈ ਆ, ਬਹੁਤੇ ਅਸੀਂ ਕੋਈ ਬੁਲਾਰੇ ਤਕੜੇ ਤਾਂ ਹੈ ਨਹੀਂ, ਸਿੰਪਲ ਜਿਹਾ ਇੱਕ ਫੰਡਾ ਆ ਭਈ ਪੰਜਾਬੀ ਟੋਟਕਾ ਜਿਹਨੂੰ ਕਹਿੰਦੇ ਆ ਭਈ ਡਾਕਟਰ ਰਾਜ ਕੁਮਾਰ ਜੀ ਤੁਸੀਂ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ ਅਤੇ ਜਿਹੜੀ ਸੀਟ ਥੱਲੇ ਐਮਐਲਏ ਦੀ ਖਾਲੀ ਹੋਈ ਆ ਉਹ ਡਾਕਟਰ ਇਸ਼ਾਂ ਕੁਮਾਰ ਜੀ ਨੂੰ ਮਿਲੀ ਆ, ਅਤੇ ਇਹ ਇੱਕੋ ਹੀ ਟੀਮ ਦੇ ਬੰਦੇ ਹੋਣ ਦੇ ਕਰਕੇ ਸਾਡਾ ਇਹਦੇ ਵਿੱਚ ਬਹੁਤ ਫਾਇਦਾ ਹੋਣਾ। ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਹਾਂ ਅਤੇ ਉੱਪਰੋਂ ਐਮਪੀ ਸਾਹਿਬ ਸਾਨੂੰ ਜਿਹੜੀਆਂ ਗ੍ਰਾਂਟਾਂ ਦੇਣਗੇ, ਥੱਲੇ ਐਮਐਲਏ ਸਾਹਿਬ ਉਹ ਤੁਹਾਡੇ ਕਹੇ ਮੁਤਾਬਕ ਜਿੱਥੇ ਕਹੋਗੇ ਜਿਹੜੀ ਕੋਈ ਤੁਹਾਡੀ ਪਿੰਡ ਦੀ ਡਿਮਾਂਡ ਰਹਿੰਦੀ ਆ, ਜੋ ਅੱਜ ਤਾਈਂ ਜਿੱਦਾਂ ਰਾਮਕਿਸ਼ਨ ਜੀ ਨੇ ਦੱਸਿਆ ਕਿ ਬਹੁਤੇ ਕੰਮ ਹੋਏ ਨਹੀਂ ਗਏ, ਉਹ ਇਸ ਲਈ ਮੌਕਾ ਆ ਸਾਡੇ ਕੋਲ। ਅਤੇ ਪੰਚਾਇਤ ਨੂੰ ਵੀ ਮੈਂ ਧੰਨਵਾਦ ਹੀ ਕਰਾਂਗਾ ਵੀ ਬਹੁਤ ਤੁਹਾਡੇ ਕੋਲ ਇੱਕ ਸੁਨਹਿਰੀ ਮੌਕਾ ਹੈ ਇਸ ਲਈ ਵੀ ਜਿੱਥੇ, ਕਿਉਂਕਿ ਮੈਂ ਵੀ ਸਰਪੰਚ ਰਿਹਾ ਪਿੰਡ ਦਾ, ਅਸੀਂ ਕਿਸੇ ਹੋਰ ਪਾਰਟੀ ਦੇ ਹੁੰਦੇ ਸੀ, ਉੱਪਰ ਸਰਕਾਰ ਕਿਸੇ ਹੋਰ ਪਾਰਟੀ ਦੀ ਹੁੰਦੀ ਸੀ, ਅਤੇ 5-5 ਸਾਲ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਇੱਦਾਂ ਡੀਕਦੇ ਰਹੇ। ਡਾਕਟਰ ਰਾਜ ਕੁਮਾਰ ਜੀ ਨਾਲ 1 ਸਾਲ ਦਾ ਮੈਨੂੰ ਮੌਕਾ ਮਿਲਿਆ ਕੰਮ ਕਰਨ ਦਾ, ਜੋ ਸਾਡੇ ਪਿੰਡ ਦੇ ਵਿੱਚ ਉਹਨਾਂ ਨੇ ਸੀਵਰੇਜ ਪਵਾਇਆ, ਜਿਹਦੇ ਕਰਕੇ ਆ ਮੇਰੇ ਸਾਥੀ ਬੈਠੇ ਆ ਵਿਚਾਰੇ ਡਾਂਗਾਂ ਲੈ ਕੇ ਆਉਂਦੇ ਹੁੰਦੇ ਸੀ ਚੱਬਿਆਲ ਦੇ ਉੱਥੇ ਮਸੀਮੇ 'ਤੇ, ਉੱਧਰੋਂ ਮੈਂ ਹੱਥ ਜੋੜ ਕੇ ਖੜ੍ਹ ਜਾਂਦਾ ਸੀਗਾ ਅਤੇ ਇਹਨਾਂ ਨੇ ਕਹਿਣਾ ਹੁਣ ਤੁਹਾਨੂੰ ਕੀ ਕਹੀਏ, ਮੈਂ ਕਿਹਾ ਜੀ ਕਹਿਣਾ ਕੁਛ ਨਹੀਂ ਗਾ, ਰਲ ਮਿਲ ਕੇ ਮਸਲੇ ਦਾ ਹੱਲ ਕੱਢਦੇ ਹਾਂ ਵੀ ਚਲੋ ਡਾਕਟਰ ਰਾਜ ਕੁਮਾਰ ਜੀ ਬਣੇ ਆ ਇਹਨਾਂ ਕੋਲ ਆਪਾਂ ਰਲ ਕੇ ਜਾਂਦੇ ਹਾਂ ਅਤੇ ਜੇ ਸਾਡੇ ਇਸ ਮਸਲੇ ਦਾ ਹੱਲ ਨਿਕਲੇ, ਹੱਲ ਇਹੋ ਜਿਹਾ ਸਾਥੀ ਉਹ ਨਿਕਲਿਆ ਵਧੀਆ ਅਤੇ ਪਿੰਡ ਚੱਬਿਆਲ 'ਚ ਸੀਵਰੇਜ ਪੈ ਗਿਆ ਅਤੇ ਬਜਰੋਰ ਨੂੰ ਜਿਹੜਾ ਪਾਣੀ ਆਉਂਦਾ ਸੀ ਸਾਡਾ ਨਾਲੀਆਂ ਦਾ ਉਹ ਰੁਕ ਗਿਆ ਅਤੇ ਉਹ ਇਸ ਟਾਈਮ ਚੋ ਨੂੰ ਜਾਂਦਾ ਆ ਅਤੇ ਉਸ ਮਸਲੇ ਦਾ ਹੱਲ ਡਾਕਟਰ ਰਾਜ ਕੁਮਾਰ ਜੀ ਨੇ ਕੀਤਾ ਸੀ। ਇਸੇ ਤਰ੍ਹਾਂ ਹੁਣ ਜਿਹੜੇ ਆਪਣੇ ਅਗਲੇ ਮਸਲੇ ਆ
ਤੇ ਮੈਂ ਇਸ ਵਾਰ ਇਹਦੇ ਵਿੱਚ ਇੱਕ ਹੋਰ ਐਡ ਕਰਨੀ ਚਾਹੁੰਦਾ ਵੀ ਇਸ ਵਾਰ ਵੀ ਡਾਕਟਰ ਸਾਹਿਬ ਨੇ ਜਦੋਂ ਪੁੱਛਿਆ ਵੀ ਚੱਬਿਆਂ ਨੂੰ ਗ੍ਰਾਂਟ ਕਿੰਨੀ ਦਈਏ 75 ਲੱਖ ਰੁਪਈਆ, ਮੈਂ ਕਿਹਾ ਜੀ ਸਾਡੇ ਪਿੰਡ ਨੂੰ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਪੈਸੇ ਪਾ ਸਕਦੇ ਹਾਂ ਪਾਓ, ਅਤੇ ਸਰਪੰਚ ਕੋਈ ਵੀ ਹੋਵੇ ਪਿੰਡ ਨੂੰ ਪੈਸਾ ਪਾਵਾਂਗੇ, ਅਸੀਂ ਰੌਲਾ ਰੂਲਾ ਪਾ ਕੇ ਕੰਮ ਕਰਾਵਾਂਗੇ। ਹੁਣ ਸਾਡੇ ਕੋਲ ਮੌਕਾ ਆ, ਦੋਨੋਂ ਹੀ ਜਾਣੀ ਕਈ ਕਹਿੰਦੇ ਹੁੰਦੇ ਨਾ ਜਾਂ ਤਾਸ਼ ਦੀ ਬਾਜੀ ਵਾਲੇ, ਇੱਕੇ ਸਾਡੇ ਹੱਥ ਦੇ ਵਿੱਚ ਆ ਵੀ ਉੱਪਰੋਂ ਪੈਸੇ ਦੇਣ ਵਾਲਾ ਵੀ ਅਤੇ ਥੱਲੇ ਕੰਮ ਕਰਨ ਵਾਲਾ ਵੀ, ਸਾਡਾ MLA ਇੱਕੋ ਹੀ ਪਾਰਟੀ ਦੇ ਹੋਣਗੇ, ਜਿਤਾਵਾਂਗੇ ਇਹਨਾਂ ਨੂੰ ਬੜੇ ਬਹੁਮਤ ਦੇ ਨਾਲ, ਅਤੇ ਸਾਡੇ ਜਿਹੜੇ ਕੰਮ ਕਹੂੰਗੇ ਉਹ ਕੰਮ ਹੋਣਗੇ। ਛੋਟੇ ਛੋਟੇ ਕੰਮ ਆ ਸਾਡੇ ਗਰੀਬ ਲੋਕਾਂ ਦੇ, ਉਹ ਅਸੀਂ ਇਹਨਾਂ ਨੂੰ ਹੁਣ ਵੀ ਕਹਿੰਦੇ ਹਾਂ ਕੰਮ ਹੁੰਦੇ ਆ, ਅਤੇ ਇਸ ਕਰਕੇ ਸਾਡਾ ਹੁਣ ਫਰਜ਼ ਆ ਵੀ ਅਸੀਂ ਜਿਹੜਾ ਕੋਈ, ਮੈਂ ਕਹਿੰਦਾ ਪਾਰਟੀ ਨੇ ਅਸੀਂ ਬੰਦਾ ਦੇਖ ਰਹੇ ਹਾਂ ਵੀ ਬੰਦਾ ਸਾਡੇ ਕੰਮ ਕਰ ਰਿਹਾ, ਦਿਨ ਰਾਤ ਸਾਡੇ ਨਾਲ ਉਹਨਾਂ ਨੇ ਮੋਢੇ ਨਾਲ ਮੋਢਾ ਲਾਇਆ, ਸਾਡੇ ਦੁੱਖ ਸੁੱਖ ਦੇ ਵਿੱਚ ਬਿਠਾਲ ਕੇ, ਉੱਦਣ ਵੀ ਪਕੌੜੇ ਖਿਲਾ ਦਈਓ ਸਾਨੂੰ ਅਤੇ ਅਸੀਂ ਆਣ ਕੇ ਕੰਮ ਕਰਾਵਾਂਗੇ ਇੱਥੇ ਬੈਠ ਕੇ। ਅਤੇ ਇਹ ਜਿਹੜੀਆਂ ਨਿੱਕੀ ਨਿੱਕੀਆਂ ਗੱਲਾਂ, ਅਗਲੇ ਨੂੰ ਕਹੀਦਾ ਯਾਰ ਵੀ ਸਾਡੇ ਕੰਮ ਨਹੀਂ ਕਰਦੇ, ਅਸੀਂ ਵੋਟ ਕਿਤੇ ਹੋਰ ਪਾ ਬੈਠੇ ਹਾਂ, ਬੰਦਾ ਕੋਈ ਹੋਰ ਜਿਤਾ ਲਿਆ, ਉਹ ਇਹ ਕੌਣ ਨੂੰ ਖਿੱਚਦਾ ਅਤੇ ਕੌਣ ਨੂੰ ਖਿੱਚਦਾ, ਉਦੋਂ ਕੰਮ ਨਹੀਂ ਸਾਡੇ ਹੋਣੇ। ਇਸ ਕਰਕੇ ਹੁਣ ਮੌਕਾ ਆ ਸਾਡੇ ਕੋਲ, ਆਪਾਂ ਆਪਣੇ ਸਾਰੇ ਫਰਜ਼ ਨਿਭਾਈਏ, ਵੋਟਾਂ ਵਾਲੇ ਦਿਨ ਆਪਣੀ ਵੋਟ ਪਾ। ਬਹੁਤ ਬਹੁਤ ਧੰਨਵਾਦ ਪਿੰਡ ਵਾਸੀਆਂ ਦਾ ਜਿਨ੍ਹਾਂ ਨੇ ਆਪਣੇ ਮਹਿਮੂਨ ਨੇਤਾ ਡਾਕਟਰ ਰਾਜ ਕੁਮਾਰ ਜੀ ਦਾ ਵੈਲਕਮ ਕੀਤਾ, ਨਿੱਘਾ ਸਵਾਗਤ ਕੀਤਾ। ਸੋ ਹੁਣ ਮੈਂ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਈਸ਼ਾ ਕੁਮਾਰ ਜੀ ਨੂੰ ਕਿ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਡਾਕਟਰ ਈਸ਼ਾ ਕੁਮਾਰ ਜੀ, ਸਾਡੇ ਬਹੁਤ ਹੀ ਮਾਨਯੋਗ ਮੈਂਬਰ ਪਾਰਲੀਮੈਂਟ ਸਾਹਿਬਾਨ ਡਾਕਟਰ ਰਾਜ ਕੁਮਾਰ ਚੱਬੇਵਾਲ, ਮੇਰੇ ਚਾਚੀ ਸੋਨੀਆ ਜੀ, ਸਾਡੇ ਪਿੰਡ ਜਿਸ ਦੀ ਸਮੁੱਚੀ ਪੰਚਾਇਤ, ਕਸ਼ਮੀਰਾ ਸਿੰਘ ਜੀ, ਬੱਬੂ ਪਠਾਨੀਆ ਜੀ, ਰਾਜਵਿੰਦਰ ਕੌਰ ਜੀ, ਜੋਤੀ ਪਠਾਨੀਆ ਜੀ, ਐਕਸ ਸਰਪੰਚ ਸੁਦੇਸ਼ ਕੁਮਾਰੀ ਜੀ, ਸਾਡੇ ਸਭ ਚੀਨਾ ਸਿੱਧੂ ਜੀ, ਦਿਆਲ ਸਿੰਘ ਜੀ, ਰਜਨੀ ਬਾਲਾ ਜੀ ਬੱਸੀ ਦੌਲਤ ਖਾਂ ਤੋਂ, ਬਲਵੀਰ ਜੀ, ਊਸ਼ਾ ਜੀ ਐਕਸ ਸਰਪੰਚ ਪੁੰਗਰਨੀ ਤੋਂ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਜਦੋਂ ਡਾਕਟਰ ਰਾਜ ਕੁਮਾਰ ਜੀ ਚੱਬਿਆਲ ਹਲਕੇ 'ਚ ਆਏ ਸੀ, ਇੱਕ ਸੇਵਾ ਦੇ ਭਾਵ ਦੇ ਨਾਲ ਆਏ ਸੀ, ਅਤੇ ਜਿਸ ਦੇ ਵਿੱਚ ਉਹਨਾਂ ਨੇ ਤਾਂ ਬਹੁਤ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ, ਪਰ ਤੁਸੀਂ ਵੀ ਉਹਨਾਂ ਦਾ ਪੂਰਾ ਸਾਥ ਦਿੱਤਾ।
ਕਦੇ ਬਾਹ ਨਹੀਂ ਛੱਡੀ ਤੇ ਤੁਸੀਂ ਉਹਨਾਂ ਦੇ ਨਾਲ ਨਾਲ ਸਾਨੂੰ ਵੀ ਅਪਣਾਇਆ। ਮੇਰੇ ਚਾਚਾ ਜੀ ਡਾਕਟਰ ਜਤਿੰਦਰ ਕੁਮਾਰ ਜੀ, ਚਾਚੀ ਸੋਨੀਆ ਜੀ, ਮੈਨੂੰ, ਮੇਰੇ ਛੋਟੇ ਬ੍ਰਦਰ ਨਿਸ਼ੂ ਨੂੰ ਵੀ, ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਜਿਸ ਦੇ ਅਸੀਂ ਤੇ ਦਿਲੋਂ ਧੰਨਵਾਦੀ ਹਾਂ, ਕਿਉਂਕਿ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਕਿ ਕਿੰਨੇ ਧੰਨਵਾਦੀ ਹਾਂ। ਤੇ ਹੁਣ ਤੁਸੀਂ ਜਦੋਂ ਇੰਨਾ ਕੁ ਜ਼ਿਆਦਾ ਹੀ ਪਿਆਰ ਦੇ ਕੇ ਡਾਕਟਰ ਰਾਜਕੁਮਾਰ ਜੀ ਨੂੰ ਪਾਰਲੀਮੈਂਟ ਪਹੁੰਚਾ ਦਿੱਤਾ ਤੇ ਹੁਣ ਜੋ MLA ਦੀ ਸੀਟ ਸੀ ਉਹ ਖਾਲੀ ਹੋਣ ਤੇ ਆਮ ਆਦਮੀ ਪਾਰਟੀ ਨੇ ਮੈਨੂੰ ਇਸ ਟਿਕਟ ਦੇ ਨਾਲ ਨਿਵਾਜਿਆ, ਜਿਸ ਦਾ ਮੈਂ ਧੰਨਵਾਦ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਮੁੱਚੀ ਹਾਈ ਕਮਾਂਡ ਦਾ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਮੌਕੇ ਦੇ ਕਾਬਿਲ ਸਮਝਿਆ, ਤੇ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ, ਕਿਉਂਕਿ ਕਹਿੰਦੇ ਕਿ ਗਰਾਊਂਡ ਲੈਵਲ ਤੇ ਸਰਵੇ ਵੀ ਕਰਾਉਂਦੇ ਆ ਤੇ ਉਹਦੇ ਵਿੱਚ ਜਿਹੜਾ ਅੱਵਲ ਨੰਬਰ ਤੇ ਆਉਂਦਾ ਹੈ ਉਹਨੂੰ ਟਿਕਟ ਨਾਲ ਨਿਵਾਜਿਆ ਜਾਂਦਾ, ਤੇ ਮੈਂ ਇਸ ਦਾ ਤੁਹਾਨੂੰ ਤਹਿ ਦਿਲੋਂ ਧੰਨਵਾਦ ਕਰਦਾ। ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਏ, ਨਵੀਂ ਸਰਕਾਰ ਹੈ, 2.5 ਸਾਲ ਹੋ ਗਏ ਸਰਕਾਰ ਦੇ ਵਿੱਚ, ਪਰ ਕੰਮ ਬਹੁਤ ਕੀਤੇ ਹੈ। ਬਿਜਲੀ ਦੇ ਬਿੱਲ ਜ਼ੀਰੋ ਕੀਤੇ ਹੈ, ਸਭ ਤੋਂ ਵੱਡੀ ਜੋ ਰਾਹਤ ਹੈ ਉਹਨਾਂ ਨੇ ਆਉਂਦੇ ਹੀ ਕਰਤੀ। ਸਾਡੇ ਜੋ 45,000 ਨਵੀਆਂ ਸਰਕਾਰੀ ਨੌਕਰੀਆਂ ਦਿੱਤੀਆਂ, ਰੁਜ਼ਗਾਰ ਦਿੱਤਾ, ਹਲੇ ਤਾਂ ਅੱਧਾ ਟਾਈਮ ਹੋਇਆ, ਹੋਰ ਵੀ ਆਏਗਾ। ਜੋ ਸਾਡੇ ਟੋਏ ਜਿੱਥੇ ਰੋਜ਼ ਕਈ ਵਾਰੀ ਚੰਡੀਗੜ੍ਹ ਜਾਣ ਨੂੰ 3-3, 4-4 ਜਗ੍ਹਾ ਪੈਸੇ ਦੇਣੇ ਪੈਂਦੇ ਸੀ, ਰੁਕਣਾ ਪੈਂਦਾ ਸੀ, ਟਾਈਮ ਵੀ ਲੱਗਦਾ ਸੀ, ਖਰਚਾ ਤਾਂ ਹੁੰਦਾ ਹੀ ਸੀ, ਉਹ ਵੀ ਬੰਦ ਕਰਾਤੇ, ਜਿਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੀ ਹੈ। ਤੇ ਹੋਰ ਵੀ ਬਹੁਤ ਸਾਰੇ ਜੋ ਹੈ ਵੱਡੇ ਵੱਡੇ ਉਪਰਾਲੇ ਕੀਤੇ ਗਏ ਆ। ਤੇ ਜੇ ਗੱਲ ਕਰੀਏ ਡਾਕਟਰ ਰਾਜਕੁਮਾਰ ਚੱਬੇਵਾਲ ਦੀ, ਤਾਂ ਉਹਨਾਂ ਦੇ ਤਾਂ ਕੰਮ ਗਿਣਾਉਣੇ ਸ਼ੁਰੂ ਕਰੀਏ ਤਾਂ ਖਤਮ ਹੀ ਨਹੀਂ ਹੋਣੇ। ਜਿੱਥੇ ਕਦੇ ਪੁਲ ਨਹੀਂ ਬਣੇ ਸੀ, ਜਿੱਥੇ ਸੋਚ ਵੀ ਨਹੀਂ ਸਕਦੇ ਸੀ, ਉੱਥੇ ਵੀ ਉਹਨਾਂ ਨੇ ਪੁਲ ਬਣਾਏ ਆ, ਸੜਕਾਂ ਬਣਾਈਆਂ, ਸਰਕਾਰੀ ਡਿਗਰੀ ਕਾਲਜ ਸਥਾਪਿਤ ਕੀਤਾ ਮੁਖਲੇਆਲਾ ਪਿੰਡ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਕੰਮ ਹੈ ਜੋ ਹਲਕੇ 'ਚ ਕੀਤੇ ਗਏ ਨੇ। ਉਹ ਪੈਸੇ ਵੀ ਆ ਗਏ ਨੇ, ਕੋਰਟ ਤੋਂ ਬਾਅਦ ਜ਼ਰੂਰ ਮਿਲ ਜਾਣਗੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਡਾਕਟਰ ਰਾਜਕੁਮਾਰ ਜੀ ਚੱਬਿਆ, ਡਾਕਟਰ ਸ਼ਾਹ ਕੁਮਾਰ ਜੀ ਚੱਬਿਆ, ਡਾਕਟਰ ਰਾਜਕੁਮਾਰ ਜੀ ਚੱਬਿਆ, ਮੈਡਮ ਸੋਨੀਆ ਚੱਬਿਆ, ਡਾਕਟਰ ਜਤਿੰਦਰ ਕੁਮਾਰ ਜੀ ਚੱਬੇਵਾਲ, ਬੱਚਾ ਸਾਈਡ ਤੇ ਕਰ ਲਓ, ਫੋਟੋ ਵੀ ਆ ਰਹੀ। ਬੱਚੇ ਨਹੀਂ ਆ ਰਹੇ ਸਰ। ਸਾਡੇ ਹਲਕੇ ਦੀ ਆਨ ਬਾਨ ਸ਼ਾਨ,
ਮੇਰੇ ਵੱਡੇ ਵੀਰ ਡਾਕਟਰ ਰਾਜ ਕੁਮਾਰ ਜੀ ਚੱਬੇਵਾਲ MP ਸਾਹਿਬ ਦਰਜਾ ਬਦਰਜਾ ਅਹੁਦੇਦਾਰ ਵੱਖ ਵੱਖ ਪਿੰਡਾਂ ਤੋਂ ਆਏ ਸਰਪੰਚ ਪੰਚ ਸਾਹਿਬਾਨ ਮੇਰੀਆਂ ਬੀਬੀਆਂ ਭੈਣਾਂ ਅੱਜ ਵੱਡੀ ਤਾਦਾਦ 'ਚ ਪਹੁੰਚੀਆਂ ਸਾਡਾ ਧੰਨਵਾਦ ਭਰਾ ਪਹੁੰਚੇ ਹੈ ਬਜ਼ੁਰਗ ਪਹੁੰਚੇ ਹੈ ਬੱਚੇ ਪਹੁੰਚੇ ਹੈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਔਰ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ 'ਚ ਸਾਂਝ ਪਾਉਣ ਲਈ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜਿਹਦੀ ਜ਼ਬਾਨ 'ਤੇ ਫਤਿਹ ਉਹਦੀ ਜਹਾਨ 'ਚ ਫਤਿਹ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਅੱਜ ਸਾਡੇ ਇੱਥੇ ਆਉਣ ਦਾ ਪਰਪਸ ਤਾਂ ਪਤਾ ਚੱਲ ਹੀ ਗਿਆ 20 ਨਵੰਬਰ ਨੂੰ ਦਿਨ ਬੁੱਧਵਾਰ ਝਾੜੂ ਵਾਲਾ ਬਟਨ 1 ਨੰਬਰ ਬਟਨ ਦੇ ਬਾਅਦ ਨੂੰ ਆਪਣਾ ਆਸ਼ੀਰਵਾਦ ਆਪਣਾ ਪਿਆਰ ਦੇਣਾ ਜਿਵੇਂ ਤੁਸੀਂ ਮਨਸੀ ਵਿਰਾਜਮਾਨ ਸਾਡੇ ਹਲਕੇ ਦੀ ਆਨ ਬਾਨ ਸ਼ਾਨ ਮੇਰੇ ਵੱਡੇ ਵੀਰ ਡਾਕਟਰ ਰਾਜ ਕੁਮਾਰ ਜੀ ਚੱਬੇਵਾਲ MP ਸਾਹਿਬ ਦਰਜਾ ਬਦਰਜਾ ਅਹੁਦੇਦਾਰ ਵੱਖ ਵੱਖ ਪਿੰਡਾਂ ਤੋਂ ਆਏ ਸਰਪੰਚ ਪੰਚ ਸਾਹਿਬਾਨ ਮੇਰੀਆਂ ਬੀਬੀਆਂ ਭੈਣਾਂ ਅੱਜ ਵੱਡੀ ਤਾਦਾਦ 'ਚ ਪਹੁੰਚੀਆਂ ਸਾਡਾ ਧੰਨਵਾਦ ਭਰਾ ਪਹੁੰਚੇ ਹੈ ਬਜ਼ੁਰਗ ਪਹੁੰਚੇ ਹੈ ਬੱਚੇ ਪਹੁੰਚੇ ਹੈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਔਰ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ 'ਚ ਸਾਂਝ ਪਾਉਣ ਲਈ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜਿਹਦੀ ਜ਼ਬਾਨ 'ਤੇ ਫਤਿਹ ਉਹਦੀ ਜਹਾਨ 'ਚ ਫਤਿਹ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਅੱਜ ਸਾਡੇ ਇੱਥੇ ਆਉਣ ਦਾ ਪਰਪਸ ਤਾਂ ਪਤਾ ਚੱਲ ਹੀ ਗਿਆ 20 ਨਵੰਬਰ ਨੂੰ ਦਿਨ ਬੁੱਧਵਾਰ ਝਾੜੂ ਵਾਲਾ ਬਟਨ 1 ਨੰਬਰ ਬਟਨ ਦੇ ਬਾਅਦ ਨੂੰ ਆਪਣਾ ਆਸ਼ੀਰਵਾਦ ਆਪਣਾ ਪਿਆਰ ਦੇਣਾ ਜਿਵੇਂ ਤੁਸੀਂ 20 ਨਵੰਬਰ ਨੂੰ 1 ਨੰਬਰ ਝਾੜੂ ਵਾਲਾ ਬਟਨ ਦਬਾ ਕੇ ਉਹਨੂੰ ਆਪਣਾ ਪਿਆਰ ਆਪਣਾ ਆਸ਼ੀਰਵਾਦ ਦੇਣਾ ਤਾਂ ਕਿ ਉਹ ਵੀ ਬੁਲੰਦੀਆਂ 'ਤੇ ਪਹੁੰਚੇ ਔਰ ਮੈਨੂੰ ਇਹ ਕਹਿਣ 'ਚ ਕੋਈ ਦੋ ਰਾਏ ਨਹੀਂ ਹੈ ਕੋਈ ਡਾਕਟਰ ਰਾਜ ਨਾਲੋਂ ਵੀ ਵਧੀਆ ਕੰਮ ਕਰੇਗਾ ਕਿਉਂਕਿ ਬਚਪਨ ਤੋਂ ਸਾਡੇ ਕੋਲ ਹੀ ਰਿਹਾ ਦੇਖਿਆ ਉਹਨੂੰ ਮੈਂ ਸਾਰਾ ਕੁਛ ਉਹ 'ਚ ਹਲੀਮੀ ਵੀ ਬਹੁਤ ਹੈ ਪਿਆਰ ਵੀ ਬਹੁਤ ਕਮੀ ਹੋਊਗੀ ਮੰਗਾਂ ਵੀ ਪਈਆਂ ਵੀ ਸਾਰੀਆਂ ਹੋਣਗੀਆਂ ਪਰ ਜਿਹੜੀ ਮੰਗ ਐਸੀ ਅੱਜ ਤੁਹਾਡੇ ਕੋਲ ਲੈ ਕੇ ਆਈ ਹੈ ਉਹ ਇਹੀ ਹੈ 20 ਨਵੰਬਰ ਨੂੰ 1 ਨੰਬਰ ਝਾੜੂ ਵਾਲਾ ਬਟਨ ਦਬਾ ਕੇ ਉਹਨੂੰ ਕਾਮਯਾਬ ਕਰੋ ਉਹਨੂੰ ਵੀ ਬੁਲੰਦੀਆਂ 'ਤੇ ਪਹੁੰਚਾਓ ਬਾਕੀ ਜਿਹੜੇ ਤੁਹਾਡੇ ਪਿੰਡ ਦੇ ਕੰਮ ਹੈ ਉਹ ਸਾਰੇ ਜ਼ਰੂਰ ਪੂਰੇ ਹੋਣਗੇ ਹੁਣ ਤੱਕ ਹੁੰਦੇ ਹੀ ਆਏ ਹੈ ਸਾਡੇ 'ਚ ਮੰਚ 'ਤੇ ਮੌਜੂਦ ਕੁਲਵੰਤ ਭਾਜੀ ਔਰ ਅਤਿ ਸਤਿਕਾਰਯੋਗ ਸਾਡੇ ਸਾਰੇ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ ਪੰਚਾਇਤ ਮੈਂਬਰ ਸਾਹਿਬਾਨ ਔਰ ਹੁਣੇ ਹੁਣੇ ਬੋਲ ਕੇ ਗਏ ਸੋਨੀਆ ਜੀ ਅਤੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਾਂਦ ਜੀ ਜਦੋਂ ਵੀ ਚੱਬੇਵਾਲ 'ਚ ਮੀਟਿੰਗਾਂ ਹੋਈਆਂ
ਕਸ਼ਮੀਰਾ ਜੀ ਵੀ ਬੈਠੇ ਆ। ਇਹ ਐਡੀਆਂ ਵੱਡੀਆਂ ਵੱਡੀਆਂ ਮੀਟਿੰਗਾਂ ਨਹੀਂ ਕਦੀ ਸਾਡੀ ਐਡੀ ਵੱਡੀ ਮੀਟਿੰਗ ਕਦੀ ਘੱਟੋ ਘੱਟ ਨਗਰ 'ਚ ਨਹੀਂ ਹੋਈ, ਬਜਰੌਰ 'ਚ ਨਹੀਂ ਹੋਈ। ਸੋ ਇਸ ਬਹੁਤ ਵੱਡੇ ਇਕੱਠ ਲਈ ਆਪ ਸਭ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਸ ਮੀਟਿੰਗ ਦਾ ਸਭ ਤੋਂ ਵੱਡਾ ਕਾਰਨ ਹੈ ਵੀ ਇਸ ਨਗਰ ਦੀ ਜੋ ਆਪਸੀ ਭਾਈਚਾਰਾ ਉਹ ਬੜਾ ਮਜ਼ਬੂਤ ਹੈ। ਆਪਾਂ ਇਲੈਕਸ਼ਨ ਲੜੇ ਪਰ ਜਿਹੜੇ ਸਰਪੰਚ ਸਾਹਿਬ, ਸਰਪੰਚ ਤਾਂ ਇੱਕ ਨਹੀਂ ਬਣਨਾ, ਜਿਹੜੇ ਉਹਨਾਂ ਦੇ ਖਿਲਾਫ ਵੀ ਲੜੇ ਸਾਡੇ ਤਿੰਨ ਸਾਥੀ, ਉਹ ਵੀ ਅੱਜ ਇਕੱਠੇ ਇੱਕਜੁੱਟ ਇੱਕ ਮੁੱਠ ਹੈ। ਮੈਂ ਇਸ ਗੱਲ ਦੀ ਵਧਾਈ ਦਿੰਦਾ ਔਰ ਇਹ ਪੂਰੇ ਮੇਰਾ ਖਿਆਲ ਪੰਜਾਬ ਦੇ ਵਿੱਚ ਇੱਕ ਉਦਾਹਰਣ ਹੋਏਗੀ। ਮੈਨੂੰ ਬਿੱਲਾ ਭਾਅ ਜੀ ਦੇ ਵੀ ਘਰ ਜਾਣ ਦਾ ਮੌਕਾ ਮਿਲਿਆ, ਸਾਡੇ ਪੱਪੂ ਭਾਅ ਜੀ। ਪੱਪੂ ਭਾਅ ਜੀ ਕਿੱਥੇ? ਪੱਪੂ ਜੀ, ਸੋ ਪੱਪੂ ਭਾਅ ਜੀ ਦੇ ਘਰ ਜਾਣ ਦਾ ਮੌਕਾ ਮਿਲਿਆ। ਸੋ ਕਰਨੈਲ ਭਾਅ ਜੀ ਬੈਠੇ ਆ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ। ਅਤੇ ਜਦੋਂ ਸਥਿਤੀ ਅਜਿਹੀ ਹੋਵੇ ਤੇ ਫਿਰ ਵੋਟਾਂ ਦੇ, ਮੈਂ ਕੁਲਵੰਤ ਜੀ ਨਾਲ ਵੀ ਗੱਲ ਕਰ ਰਿਹਾ ਸੀ, ਫਿਰ ਵੋਟਾਂ ਜਿਹੜੀਆਂ ਸੁਦੇਸ਼ ਜੀ ਫਿਰ 90% ਹੀ ਪੈਂਦੀਆਂ। ਸੋ ਮੈਨੂੰ ਲੱਗਦਾ ਕਿ ਬਜਰੌਰ ਤੋਂ ਐਤਕੀ 90% ਵੋਟਾਂ ਪੈਣਾ। ਔਰ ਇੱਥੇ ਥੋੜ੍ਹੇ ਦਿਨ ਪਹਿਲਾਂ ਆ ਥੋੜ੍ਹੇ ਜਿਹੇ ਬੰਦੇ ਸੀ, ਮੈਂ ਕਿਹਾ 50-60 ਹੋਣੇ ਆ, ਜਦੋਂ ਕਾਂਗਰਸ ਦੇ ਬੜੇ ਬਹੁਤ ਆਪਣੇ ਆਪ ਨੂੰ ਜਿਹੜੇ ਬਹੁਤ ਧੁਰੰਦਰ ਲੀਡਰ ਬਾਜਵਾ, ਜਿਹੜੇ ਆਪਣੇ ਆਪ ਨੂੰ ਧੁਰੰਦਰ ਸਮਝਦੇ, ਉਹ ਆ ਕੇ ਦੱਸ ਮੇਰੀਆਂ ਬਦਖੋਈਆਂ ਕਰੀ ਜਾਂਦਾ। ਮੈਂ ਕਿਹਾ ਯਾਰ ਤੁਸੀਂ ਆਪਣਾ ਕੰਮ ਦੱਸੋ ਕਿਹੜਾ ਕੀਤਾ, ਤੇ ਡਾਕਟਰ ਰਾਜ ਦੀਆਂ ਬਦਖੋਈਆਂ ਕਾਹਨੂੰ ਕਰਦੇ? ਆ ਹੁਣ ਗੱਲ ਕੀ ਕੀਤੀ ਉਦੋਂ, ਕਹਿੰਦਾ ਜੀ ਜਿਹੜੇ ਛੱਤਾਂ ਵਾਲੇ ਪੈਸੇ ਆਏ ਇਹ ਜੀ ਖਾ ਲਏ। ਅਸੀਂ ਕਹਿੰਦੇ ਇਹਨਾਂ ਦੇ, ਕਹਿੰਦੇ ਡਾਕਟਰ ਰਾਜ ਦੇ ਗਿੱਟਿਆਂ ਨੂੰ ਸੰਗਲ ਪਾਉਣਾ ਪਤਾ ਨਹੀਂ ਕਹਿੰਦੇ। ਤੇ ਮੈਂ ਉਹਨੂੰ ਕਹਿਣਾ ਚਾਹੁੰਦਾ ਭਾਈ ਘੱਟ ਤੋਂ ਘੱਟ 8,000 ਲੋਕਾਂ ਨੂੰ ਛੱਤਾਂ ਦੇ ਪੈਸੇ ਮਿਲ ਚੁੱਕੇ ਆ। ਔਰ ਡਾਕਟਰ ਰਾਜ ਦੇ ਗਿੱਟਿਆਂ ਨੂੰ ਸੰਗਲ ਪਾਉਣ ਦਾ ਮਤਲਬ ਇਹ ਗਰੀਬਾਂ ਦੇ ਗਿੱਟਿਆਂ ਨੂੰ ਸੰਗਲ ਪਾਉਣਾ, ਇਹਦਾ ਮਤਲਬ ਗਰੀਬਾਂ ਨੂੰ ਇਹ ਪਰੇਸ਼ਾਨ ਕਰਨਾ ਚਾਹੁੰਦੇ। ਇਹ ਜਿਹੜੇ ਤੁਹਾਨੂੰ ਪੈਸੇ ਮਿਲੇ ਹਨ ਇਹ ਉਹ ਪੈਸੇ ਵਾਪਸ ਲੈਣਾ ਚਾਹੁੰਦੇ। ਸੋ ਇਹ ਲੋਕ ਜਿਹੜੇ ਹੈ ਇਹ ਗਰੀਬਾਂ ਦੇ ਹਿਤੈਸ਼ੀ ਨਹੀਂ ਇੱਦਾਂ ਦੇ ਲੋਕ ਹੋ ਸਕਦੇ, ਤੇ ਉਲਟਾ ਆਪਣੇ ਕੰਮ ਨਹੀਂ ਦੱਸਦੇ ਕਦੇ, ਉਲਟਾ ਕਹੀ ਜਾਂਦੇ ਜੀ ਅਸੀਂ ਡਾਕਟਰ ਰਾਜ ਨੂੰ ਵਾਪਸ ਨਹੀਂ ਲੈਣਾ। ਵੀ ਡਾਕਟਰ ਰਾਜ ਕਿਹੜਾ ਕਹਿੰਦੇ ਮੈਂ ਵਾਪਸ ਆਉਣਾ, ਜਾਂ ਤਾਂ ਡਾਕਟਰ ਰਾਜ ਕਹਿੰਦੇ ਹੁਣ ਵੀ ਵਾਪਸ ਆਉਣਾ ਵੀ ਮੈਂ ਤਾਂ ਕਿਹਾ ਹੀ ਨਹੀਂ, ਪਤਾ ਨਹੀਂ ਕਿਹਾ। ਭਾਈ ਤੁਸੀਂ ਤਾਂ ਬੜੇ ਬੜੀਆਂ ਵਾਪਸ ਲੈਂਦੇ ਆ, ਜਿਹੜਾ ਮੰਤਰੀ ਤੁਸੀਂ ਉਹ ਸ਼ਰਮ, ਜਿਹੜਾ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰੀ ਹੈ ਔਰ ਜਿਹਦੇ ਵਿੱਚ ਕੇਸ ਹੈ, ਛੱਟ ਕੇਸ ਮਤਲਬ ਕਲੀਅਰ ਕੇਸ ਜਿਹਦੇ ਹੋਣੀ। ਸੋ ਏਦਾਂ ਦੇ ਬੰਦਿਆਂ ਨੂੰ ਤੁਸੀਂ ਵਾਪਸ ਲੈਣ ਡੇ, ਤੁਸੀਂ ਡਾਕਟਰ ਰਾਜ ਦੀ ਗੱਲ ਕਰਨ ਡੇ, ਡਾਕਟਰ ਰਾਜ ਤੋਂ ਡਰੋ ਨਾ, ਡਾਕਟਰ ਰਾਜ ਤੋਂ ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ। ਹਾਂ ਡਾਕਟਰ ਰਾਜ ਦੇ ਜਿਹੜੇ ਵੋਟਰ ਆ ਜਿਹਨਾਂ ਨੇ ਡਾਕਟਰ ਰਾਜ ਨੇ ਕੰਮ ਕੀਤਾ, ਉਹ ਤੁਸੀਂ ਜਿਹੜੀਆਂ ਮਰਜ਼ੀ ਚਾਲਾਂ ਵਰਤ ਲਓ, ਉਹ ਡਾਕਟਰ ਰਾਜ ਨੂੰ, ਉਹ ਡਾਕਟਰ ਇਸ਼ਾਂਗ ਨੂੰ ਹੀ ਵੋਟ ਪਾਉਣਗੇ, ਇਹ ਗੱਲ ਪੱਕੀ। ਇੱਕ ਦਿਨ ਆ ਕੇ ਨਹੀਂ ਵੀ ਜੇ ਡਾਕਟਰ ਰਾਜ ਦੇ ਖਿਲਾਫ਼ ਬੋਲ ਗਏ, ਠੀਕ ਹੈ ਜੀ ਵੋਟਾਂ ਏਦਾਂ ਨਹੀਂ ਵੋਟਾਂ ਪੈਂਦੀਆਂ, ਵੋਟਾਂ ਕੰਮਾਂ ਨੂੰ ਪੈਂਦੀਆਂ। ਕਿਤੇ ਲੋਕਾਂ ਨੂੰ ਘਰ ਘਰ ਜਾ ਕੇ ਪੁੱਛੋ
ਲੋਕਾਂ ਨੂੰ ਘਰ ਘਰ ਜਾ ਕੇ ਪੁੱਛੋ ਵੀ ਡਾਕਟਰ ਰਾਜ, ਡਾਕਟਰ ਇਸ਼ਾਂਕ ਜਾਂ ਜਤਿੰਦਰ ਜੀ, ਉਹਨਾਂ ਦੇ ਬਾਰੇ ਪੁੱਛੋ। ਕਹਿੰਦੇ ਜੀ ਕੋਈ ਕੰਮ ਐਸਾ ਨਹੀਂ ਜਿਹੜਾ ਨਹੀਂ ਕੀਤਾ। ਅਸੀਂ ਜਦੋਂ ਵੀ ਘਰ ਗਏ ਸਾਨੂੰ ਚਾਹ ਪੜਾਈ ਹੈ, ਸਾਨੂੰ ਪਿਆਰ ਦਿੱਤਾ ਹੈ ਔਰ ਲੋਕ ਸਾਡੇ ਨਾਲ ਪਿਆਰ ਕਰਦੇ ਆ। ਇਹ ਪਿਆਰ ਨੂੰ ਜਿਹੜਾ ਮੈਂ ਸਮਝਦਾ ਕਿ ਵੋਟਾਂ ਜਿਹੜੀਆਂ, ਅਸੀਂ ਵੋਟਾਂ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਪਿਆਰ ਦੀ ਰਾਜਨੀਤੀ ਕਰਦੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਜਿਹੜਾ ਹੁਣ ਇਹ ਬਾਜਵਾ ਸਾਹਿਬ ਨੇ ਜਿਹੜਾ ਭ੍ਰਿਸ਼ਟਾਚਾਰੀ ਲਿਆ, ਹੁਣ ਭ੍ਰਿਸ਼ਟਾਚਾਰੀ ਜੁਆਇਨ ਕਰਾਇਆ ਕਿ ਨਹੀਂ ਕਾਂਗਰਸ 'ਚ? ਪੱਬਾਂ ਭਾਰ ਹੋਏ ਹੋਏ ਸੀ ਉਹਨੂੰ ਜੁਆਇਨ ਕਰਾਉਣ, ਤੇ ਬਾਜਵਾ ਸਾਹਿਬ ਬਚ ਕੇ ਰਹੋ, ਕਿਤੇ ਤੁਹਾਡੇ ਢਿੱਡ ਨੂੰ ਸੰਗਣਾ ਅਸੀਂ ਪਾ ਲਈਏ। ਢਿੱਡ ਵੀ ਤੁਹਾਡਾ ਬੇਸੁਰਾ ਜਿਹਾ ਹੀ ਆ, ਕਿਤੇ ਉਹਨੂੰ ਸੰਗਣ ਅਸੀਂ ਨਾ ਪਾ ਲਈਏ। ਸੋ ਇਸ ਕਰਕੇ ਇਹ ਜਿਹੜੀ ਰਾਜਨੀਤੀ ਬੰਦ ਕਰੋ, ਲੋਕਾਂ ਨੂੰ ਇਹ ਦੱਸੋ ਵੀ ਤੁਸੀਂ ਕਰਨਾ ਕੀ, ਕਰਾਉਣਾ ਕੀ ਹੈ। ਤੇ ਬਾਕੀ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਓ, ਜਿੰਨੇ ਸਾਥੀ ਇੱਥੇ ਬੈਠੇ ਆ, ਆਹ ਹਰਿਆਣੇ 'ਚ ਜਦੋਂ ਚੋਣਾਂ ਹੋਈਆਂ ਤੇ ਕਿੰਨਾ ਰੌਲਾ ਸੀ, ਕਹਿੰਦੇ ਆ ਗਈ ਕਾਂਗਰਸ ਜੀ, ਆ ਗਈ ਕਾਂਗਰਸ। ਆਹ ਸਵੇਰੇ ਹੀ ਕੁਆਟਰਾਂ ਦੇ ਕੁਆਟਰ ਜਲੇਬੀਆਂ ਕਢਾ ਕੇ ਵੰਡ ਦਿੱਤੇ। ਜਦੋਂ ਸ਼ਾਮ ਤੱਕ ਵਾਰੀ ਆਈ ਰਿਜ਼ਲਟ ਦੀ, ਤੇ ਸ਼ਾਮ ਤੱਕ ਜਲੇਬੀ ਕਾਂਗਰਸ ਦੀ ਬਣ ਗਈ, ਤੇ ਸ਼ਾਮ ਨੂੰ ਜਿੱਤ ਗਈ ਬੀਜੇਪੀ। ਸੋ ਇੱਥੇ ਵੀ ਨਹੀਂ ਆਉਣੀ ਕਾਂਗਰਸ, ਹੁਣ ਨਹੀਂ ਆਉਣੀ। ਹੁਣ ਆਮ ਆਦਮੀ ਪਾਰਟੀ ਝਾੜੂ ਰਹੂਗਾ, ਇੱਥੇ ਝਾੜੂ ਰਾਜ ਕਰੇਗਾ ਔਰ ਸਾਨੂੰ ਇਸ ਵਾਰ ਕੌਣ ਜਿਤਾਊਗਾ? ਸਾਨੂੰ ਬੀਬੀਆਂ ਜਿਤਾਉਣਗੀਆਂ ਇਸ ਵਾਰ, ਕਿਉਂਕਿ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਬਹੁਤ ਜਲਦੀ ਸ਼ੁਰੂ ਹੋ ਜਾਣਾ, 1100-1100 ਰੁਪਈਆ ਜਿਹੜਾ ਸ਼ੁਰੂ ਹੋ ਜਾਣਾ, ਘਬਰਾਉਣ ਦੀ ਲੋੜ ਨਹੀਂ। ਔਰ ਉਸ ਤੋਂ ਪਹਿਲਾਂ ਕੰਮ ਦੇਖੋ ਕਿੱਡਾ ਵਧੀਆ ਕੀਤਾ, ਕਿੱਡਾ ਵਧੀਆ ਕੰਮ ਕੀਤਾ। ਆਹ ਹੁਣ ਜਿੰਨੇ ਵੀ ਇੱਥੇ ਸਾਡੇ ਸਾਥੀ ਬੈਠੇ ਆ, ਜਿੰਨੇ ਵੱਡੀ ਗਿਣਤੀ 'ਚ ਬੈਠੇ ਆ, ਬਈ ਕਿਸੇ ਦਾ ਬਿਜਲੀ ਦਾ ਬਿੱਲ ਆਉਂਦਾ ਤੁਹਾਡਾ? ਨਹੀਂ ਆਉਂਦਾ ਨਾ ਕਿਸੇ ਦਾ? ਜਿਹੜਾ ਆਉਂਦਾ ਉਹ ਹੀ ਹੱਥ ਖੜਾ ਕਰਦੇ ਹੋ, ਕਿਸੇ ਦਾ ਬਿਜਲੀ ਦਾ ਬਿੱਲ ਨਹੀਂ ਆਉਂਦਾ? ਆ ਇੱਕ ਅੱਧਾ ਤਾਂ ਆਉਣਾ ਮੇਰੇ ਵਰਗੇ ਦਾ, ਇੱਕ ਅੱਧੇ ਤਾਂ ਆਉਣਾ ਹੀ, ਜਿਹਨੇ ਏਸੀ ਲਾਉਣੇ ਤੇ ਬਿੱਲ ਆਉਣਾ ਹੀ ਆਉਣਾ। ਸੋ ਕਿਸੇ ਦਾ ਬਿਜਲੀ ਦਾ ਬਿੱਲ ਨਹੀਂ ਆਉਂਦਾ। ਲੋਕ ਸੁਖੀ ਆ, ਨੌਕਰੀਆਂ ਮਿਲ ਰਹੀਆਂ, 45,000 ਨੌਕਰੀਆਂ ਮਿਲ ਗਈਆਂ ਔਰ ਕੇਜਰੀਵਾਲ ਸਾਹਿਬ ਕਹਿ ਗਏ ਆ, ਕਹਿੰਦੇ ਗੁਰੂ ਘਰਾਂ ਨੂੰ ਜਿਹੜੀਆਂ ਸੜਕਾਂ ਜਾਂਦੀਆਂ 18 ਫੁੱਟ ਚੌੜੀਆਂ ਕਰ ਦੇਵਾਂਗੇ, ITI ਪੋਲੀਟੈਕਨਿਕ ਕਾਲਜ ਬਣਾ ਦਾਂਗੇ, ਇੰਡਸਟਰੀ ਜਿੱਦਾਂ ਦੀ ਵੀ ਲੈ ਕੇ ਆਵਾਂਗੇ। ਔਰ ਕੰਢੀ ਕਨਾਲ ਚੋਂ ਪਾਣੀ ਮਿਲ ਰਿਹਾ, ਸਾਰੇ ਕਿਸਾਨ ਖੁਸ਼ ਆ। ਕਦੇ ਨਹੀਂ ਤਾਂ ਹੋਇਆ ਨਹੀਂ ਸੀ, ਸਪਨਾ ਸੀ, ਆ ਜਿਹੜੀ ਕੰਢੀ ਨਹਿਰ ਉੱਧਰ ਬਣੀ ਆ ਔਰ ਉੱਧਰ ਜਿਹੜੀ ਪਰੇ ਨਹਿਰ ਜਾਂਦੀ ਹੈ ਕੋਟਕਪੁਰੀ ਦੇ ਨਾਲ ਨਾਲ ਬਿਸਤ ਦੁਆਬ ਨਹਿਰ, ਉਹ 'ਚੋਂ ਵੀ ਕਹਿੰਦੇ ਖੇਤਾਂ ਨੂੰ ਪਾਣੀ ਨਹੀਂ ਸੀ ਮਿਲਦਾ, ਹੁਣ ਕੇਜਰੀਵਾਲ ਸਾਹਿਬ ਕਹਿ ਗਏ ਉੱਥੇ ਵੀ ਖੇਤਾਂ ਨੂੰ ਪਾਣੀ ਮਿਲੇਗਾ। ਔਰ ਉਹਨਾਂ ਦਾ ਜਿਹੜਾ ਪਲਾਨ ਹੈ ਬੜਾ ਕਲੀਅਰ ਹੈ, ਬਾਕੀ ਤੁਹਾਡੇ ਪਿੰਡ ਦੇ ਜਿਹੜੇ ਕੰਮ ਆ ਉਹ ਪਹਿਲ ਦੇ ਆਧਾਰ ਤੇ ਕਰਾਂਗੇ, ਜਿਨ੍ਹਾਂ ਦੇ ਛਾਤਾਂ ਦੇ ਪੈਸੇ ਮਿਲ ਗਏ ਉਹ ਠੀਕ ਹੈ, ਵਧਾਈ ਆ। ਜਿਨ੍ਹਾਂ ਦੇ ਜਿਨ੍ਹਾਂ ਨੇ ਅਪਲਾਈ ਕੀਤਾ, ਜਿਸ ਤਰ੍ਹਾਂ ਡਾਕਟਰ ਇਸ਼ਾਕ ਨੇ ਦੱਸਿਆ ਉਹਨਾਂ ਦੇ ਪੈਸੇ ਆ ਗਏ, ਫਿਰ ਵੀ ਜਿਨ੍ਹਾਂ ਨੇ ਅਪਲਾਈ ਨਹੀਂ ਕੀਤਾ ਉਹ ਕੋਡ ਆਫ ਕੰਡਕਟ ਤੋਂ ਬਾਅਦ ਅਪਲਾਈ ਕਰਨ, ਉਹਨਾਂ ਨੂੰ ਵੀ ਪੈਸੇ ਮਿਲਣਗੇ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਸਰਕਾਰ ਆਪਣੀ ਕੰਮ ਪਹਿਲਾਂ ਵੀ ਬਹੁਤ ਕੀਤੇ ਤੇ ਕਰਨੇ ਵੀ ਬਹੁਤ,
ਆ 2.5 ਸਾਲ ਰਹਿੰਦੇ ਆ ਤੇ ਮੈਨੂੰ 2.5 ਮਹੀਨੇ ਹੋਏ ਸੀ ਐਮ ਪੀ ਬਣੇ, ਤੁਸੀਂ ਮੈਨੂੰ ਐਮ ਪੀ ਬਣਾਇਆ, ਤੁਹਾਡਾ ਸਾਰਿਆਂ ਦਾ ਧੰਨਵਾਦ। 2.5 ਮਹੀਨੇ ਐਮ ਪੀ ਬਣੇ ਨੂੰ ਹੋਏ ਤੇ 70 ਕਰੋੜ ਰੁਪਈਆ ਪੂਰੇ ਹਲਕੇ ਦੇ ਵਿੱਚ ਕੰਮ ਹੋ ਰਿਹਾ, ਰਿਕਾਰਡ ਤੋੜ ਕੰਮ ਹੋ ਰਿਹਾ। ਤੇ ਹੁਣ ਐਮ ਪੀ ਵੀ ਤੁਸੀਂ ਮੈਨੂੰ ਬਣਾਇਆ ਤੇ ਐਮ ਐਲ ਏ ਵੀ ਤੁਹਾਡਾ ਹੋਏਗਾ, ਸਰਕਾਰ ਚ ਹੋਏਗਾ। ਸੋ ਕੰਮ ਜਿਹੜੇ ਹੈ ਉਹ ਡਬਲ ਸਪੀਡ ਤੇ ਹੋਣਗੇ, ਡਬਲ ਸਪੀਡ ਤੇ। ਸਰਪੰਚ ਸਾਹਿਬ ਜਿਹੜੇ ਤੁਹਾਡੇ 5 ਸਾਲ ਚ ਕੰਮ ਕਰਨ ਵਾਲੇ ਆ ਉਹ ਤੁਸੀਂ ਲਿਸਟ ਬਣਾ ਲਿਓ ਕਸ਼ਮੀਰਾ ਜੀ, ਉਹ ਆਪਾਂ 2.5 ਸਾਲਾਂ ਚ ਕਰਾਂਗੇ। ਜਿਹੜੇ 5 ਸਾਲਾਂ ਚ ਕੰਮ ਹੋਣੇ ਆ 2.5 ਸਾਲਾਂ ਚ ਕਰਨਾ। ਔਰ ਖਾਸ ਤੌਰ ਤੇ ਸਾਡੇ ਜਿਹੜੇ ਬਜਰੌਰ ਦੀ ਆ ਛੱਪੜ ਦੀ ਵੱਡੀ ਪ੍ਰੋਬਲਮ, ਇਹ ਸਮੱਸਿਆ ਜਿਹੜੀ ਹੈ ਇਹਨੂੰ ਬਹੁਤ ਜਲਦੀ ਹੱਲ ਕਰਾਂਗੇ। ਔਰ ਹੋਰ ਵੀ ਜਿੰਨੀਆਂ ਸਮੱਸਿਆਵਾਂ ਸਾਡੇ ਨਗਰ ਦੀਆਂ, ਖਾਸ ਤੌਰ ਤੇ ਚੱਬੇਵਾਲ ਤੋਂ ਬਜਰੌਰ ਜਿਹੜੀ ਸੜਕ ਆ ਰਹੀ ਹੈ ਉਹ 18 ਫੁੱਟ ਚੌੜੀ ਜ਼ਰੂਰ ਕਰਨੀ, ਕੰਕਰੀਟ ਦੀ ਕਰਨੀ, ਕਿਉਂਕਿ ਬਹੁਤ ਜਲਦੀ ਟੁੱਟ ਜਾਂਦੀ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਡਾਕਟਰ ਇਸ਼ਾਨ ਜੀ ਪੜ੍ਹੇ ਲਿਖੇ ਨੌਜਵਾਨ ਉਮੀਦਵਾਰ ਹੈ, ਵਧੀਆ ਸੋਚ ਹੈ, ਔਰ ਡਾਕਟਰ ਜਤਿੰਦਰ ਜੀ ਤੇ ਮੈਂ ਤੇ ਸਾਡੇ ਸਾਰੇ, ਅਸੀਂ ਸਾਰੇ ਜਿੰਨੇ ਵੀ ਸਾਥੀ ਇੱਥੇ ਬੈਠੇ ਅਸੀਂ ਸਾਰੇ ਉਹਨਾਂ ਦੇ ਨਾਲ ਹੈ ਤੇ ਕੰਮ ਜਿਹੜੇ ਹੈ ਉਹ ਬਿਲਕੁਲ ਹੋਣਗੇ, ਕੋਈ ਕੰਮ ਰਹੇਗਾ ਨਹੀਂ। ਔਰ 20 ਤਰੀਕ ਨੂੰ ਜਿਹੜੀਆਂ ਵੋਟਾਂ, 1 ਨੰਬਰ ਦਾ ਬਟਨ ਹੈ ਤੇ ਜਾਂਦੇ ਸਾਰ ਹੀ 1 ਨੰਬਰ ਹੀ ਦਬਾਉਣਾ ਹੈ, ਸਾਰਿਆਂ ਨੇ ਦਬਾਉਣਾ ਹੈ ਤੇ ਦਬਾ ਦਬਾ ਕੇ ਘਸਾਉਣਾ। ਤੁਹਾਡੇ ਬਜਰੌਰ ਦੀਆਂ ਜਿਹੜੀਆਂ ਮਸ਼ੀਨਾਂ ਹੈ ਉਹਨਾਂ ਦੇ ਬਟਨ ਘਸੇ ਹੋਏ ਮਿਲਣੇ ਚਾਹੀਦੇ। ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਜਦੋਂ ਬਜਰੌਰ ਕਿਰਪਾ ਕਰ ਦਿੰਦਾ ਹੈ ਤਾਂ ਫਿਰ ਜਿਹੜੀ ਫਤਿਹ ਫਤਿਹ ਹੈ। ਤੇ ਪਹਿਲੇ ਸਾਡੇ ਸਰਪੰਚ ਸਾਹਿਬ ਭੈਣ ਜੀ ਨੇ ਬਹੁਤ ਕੰਮ ਕੀਤੇ ਆ, ਔਰ ਜਿਹੜੇ ਮੌਜੂਦਾ ਸਰਪੰਚ ਹੈ, ਜਿਹੜੀ ਮੌਜੂਦਾ ਪੰਚਾਇਤ ਹੈ ਕਸ਼ਮੀਰਾ ਜੀ, ਤੁਹਾਨੂੰ ਵੀ ਮੈਂ ਭਰੋਸਾ ਦਵਾਉਂਦਾ ਕਿ ਆਪਾਂ ਜਿਹੜੇ ਕੰਮ ਰਹਿੰਦੇ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਕਰਾਂਗੇ, ਔਰ ਬਜਰੌਰ ਨੂੰ ਇੱਕ ਵਧੀਆ ਪਿੰਡ ਬਣਾਵਾਂਗੇ, ਮਾਡਲ ਵਿਲੇਜ ਬਣਾਵਾਂਗੇ। ਤੇ ਜਿਸ ਤਰ੍ਹਾਂ ਪਹਿਲਾਂ ਵੀ ਕਰਜ਼ੇ ਮਾਫ਼ ਹੋਏ ਆ, ਹੋਰ ਬੜੇ ਕੰਮ ਹੋਏ ਆ, ਉਹ ਸਾਰੇ ਕੰਮ ਜਿਹੜੇ ਕਰਾਂਗੇ। ਬਸ ਇਹੀ ਬੇਨਤੀ ਹੈ ਕਿ ਰਿਕਾਰਡ ਤੋੜ ਵੋਟਾਂ ਤੁਸੀਂ ਪਾਉਣੀਆਂ, ਰਿਕਾਰਡ ਤੋੜ ਵੋਟਾਂ ਤੁਸੀਂ ਪਾਉਣੀਆਂ ਤੇ ਰਿਕਾਰਡ ਤੋੜ ਕੰਮ ਅਸੀਂ ਕਰਦੇ ਹਾਂ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜੈ ਹਿੰਦ। ਲੱਗੀ ਹੋਵੇ ਆਇਆ ਠੀਕ ਨਵੀਂ ਜਾਂਦੇ ਜਿਹੜੇ ਮੇਰੇ ਵੀਰ ਭੈਣਾਂ ਪਿੱਛੇ ਬੈਠੀ ਕੁਰਸੀਆਂ ਦੇ ਉੱਤੇ ਪਲੀਜ਼ ਉਹ 2 ਮਿੰਟ ਵਾਸਤੇ ਖੜੇ ਹੋ ਜਾਣ ਤਾਂ ਕਿ ਵਧੀਆ ਫੋਟੋ
ਪਾਲਣ ਤੋਂ ਪਹਿਲਾਂ ਜਾ ਰਹਾ ਜਲਦੀ ਕਰਾ ਦੋ ਫੋਟੋ ਜਲਦੀ ਬੱਲੇ ਗਿਆਨੀ ਸਰਪੰਚ ਇੱਕ ਸਾਰੇ ਵਿਅਕਤੀ ਦਾ ਨਿਸ਼ਾਨ ਬਣਾ ਲਓ ਜੀ ਇੱਧਰ ਨੂੰ ਮੂੰਹ ਕਰਿਓ ਜਨਾਬ ਬੀਬੀਆਂ ਅੱਗੇ ਆ ਜਾਓ ਜੀ ਰੀਨਾ ਅੱਗੇ ਆ ਸਰਪੰਚ ਸਾਹਿਬ ਆ ਦੇਖੋ ਜੀ ਸਾਰੇ ਦੇਖੋ ਜੀ ਚਲੋ ਓਕੇ ਥੈਂਕ ਯੂ ਠੀਕ ਭਾਈ ਦੇਖਿਓ ਮਾਤਾ ਜੀ ਠੀਕ ਹੈ ਸਰ ਉਹਦੇ ਵਿੱਚ ਤਾਂ ਕਲੀਅਰ ਕੱਟ ਹੈ ਲਗਭਗ 8000 ਲੋਕਾਂ ਨੂੰ ਜਿਹੜੇ ਪੈਸੇ ਮਿਲ ਚੁੱਕੇ ਆ ਔਰ ਲੋਕਾਂ ਦੇ ਖਾਤਿਆਂ ਜਾ ਚੁੱਕੇ ਆ ਔਰ ਪਹਿਲਾਂ ਵੀ ਇਸ ਦੇ ਸੰਬੰਧੀ ਬਹੁਤ ਕੁਝ ਕਿਹਾ ਜਾ ਚੁੱਕਾ ਹੈ ਸੋ ਮੇਰਾ ਖਿਆਲ ਇਸ 'ਤੇ ਕੋਈ ਜ਼ਿਆਦਾ ਉਹਦੀ ਲੋੜ ਨਹੀਂ ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਅਸੀਂ ਇਮਾਨਦਾਰੀ ਨਾਲ ਕੰਮ ਕੀਤਾ ਸਾਡੇ ਲੋਕ ਵੀ ਸਮਝਦੇ ਵੀ ਅਸੀਂ ਇਮਾਨਦਾਰੀ ਨਾਲ ਕੰਮ ਕੀਤਾ ਔਰ ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜੀ ਉਹਨਾਂ ਦੇ ਆਪਣੇ ਜਿਹੜੇ ਤੁਹਾਡੇ ਕਹਿਣੀ ਅਤੇ ਕਰਨੀ 'ਚ ਫਰਕ ਨਹੀਂ ਹੋਣਾ ਚਾਹੀਦਾ ਜੋ ਤੁਸੀਂ ਕਹਿੰਦੇ ਹੋ ਜੇ ਠੀਕ ਕਹਿੰਦੇ ਹੋ ਤਾਂ ਆਪਾਂ ਆਪ ਵੀ ਠੀਕ ਕੰਮ ਕਰਨੇ ਚਾਹੀਦੇ ਆ ਸੋ ਪਹਿਲਾਂ ਵੀ ਉਹਨਾਂ ਨੂੰ ਇਹੀ ਕਿਹਾ ਵੀ ਜਿਹੜੇ ਹੁਣ ਤੁਹਾਡੇ ਆਪਣੇ ਸਟੈਂਡਰਡ ਹੋਰ ਆ ਤੁਸੀਂ ਹੁਣ ਜੁਆਇਨਿੰਗ ਦਾ ਅਸੀਂ ਤਾਂ ਕਦੀ ਕਿਤੇ ਬਿਆਨ ਹੀ ਨਹੀਂ ਦਿੱਤਾ ਵੀ ਅਸੀਂ ਵਾਪਸ ਜਾ ਰਹੇ ਜਾਂ ਵਾਪਸ ਕੋਈ ਇੱਦਾਂ ਦੀ ਗੱਲ ਹੈ ਪਰ ਉਹਨਾਂ ਵੱਲੋਂ ਇਹ ਕਹਿਣਾ ਜੀ ਕਿ ਵਾਪਸ ਨਹੀਂ ਅਸੀਂ ਆਉਣ ਦੇਣਾ ਵਿਰੋਧ ਕਰਾਂਗੇ ਅਤੇ ਮੈਂ ਸਮਝਦਾ ਕਿ ਆਪਣੇ ਗਰੀਬਾਂ 'ਚ ਜ਼ਰੂਰ ਝਾਕ ਕੇ ਦੇਖ ਲੈਣਾ ਚਾਹੀਦਾ ਕਿਉਂਕਿ ਜਿਹੜੇ ਲੋਕਾਂ ਨੂੰ ਇਹਨਾਂ ਨੇ ਜੁਆਇਨ ਕਰਾਇਆ ਉਹ ਲੋਕ ਭ੍ਰਿਸ਼ਟਾਚਾਰ ਦੇ ਵਿੱਚ ਬਿਲਕੁਲ ਨੈੱਕ ਡੀਪ ਨੇ ਭ੍ਰਿਸ਼ਟਾਚਾਰ ਵਿੱਚ ਡੁੱਬੇ ਹੋਏ ਲੋਕ ਨੇ ਅਤੇ ਤੁਸੀਂ ਉਹਨਾਂ ਨੂੰ ਤਾਂ ਆਪਣੇ ਲੈ ਕੇ ਸਟੈਂਡਰਡ ਬਣਾਉਂਦੇ ਨਹੀਂ ਸੋ ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਜਿਹੜੇ ਕੰਮ ਆ ਜੋ ਤੁਸੀਂ ਕਹਿੰਦੇ ਆ ਉਹਨਾਂ ਨੂੰ ਪ੍ਰੈਕਟਿਸ ਵੀ ਕਰੋ ਪ੍ਰੈਕਟਾਈਜ਼ ਵੀ ਕਰੋ ਡਾਕਟਰ ਸਾਹਿਬ ਕਿਸ ਤਰ੍ਹਾਂ ਦੀ ਕੈਂਪੇਨ ਦੇਖਦੇ ਔਰ ਆਉਣ ਵਾਲੀ ਡੇਟ ਨੂੰ ਕਿਸ ਤਰ੍ਹਾਂ ਦਾ ਦੇਖਦੇ ਕੈਂਪੇਨ ਬਹੁਤ ਵਧੀਆ ਚੱਲ ਰਹੀ ਹੈ ਔਰ ਬੜੀ ਮਜ਼ਬੂਤ ਕੰਪੇਨ ਔਰ ਕਾਫੀ ਦੇਰ ਤੋਂ ਅਸੀਂ ਕਰ ਰਹੇ ਹਾਂ ਔਰ ਕਾਫੀ ਲਗਭਗ ਸਾਰੇ ਪਿੰਡਾਂ ਦੇ ਵਿੱਚ ਦੋ ਦੋ ਵਾਰ ਅਸੀਂ ਜਾ ਚੁੱਕੇ ਹਾਂ ਸੋ ਕੰਪੇਨ ਜਿਹੜੇ ਹੋਰ ਦਿਨ ਮਿਲੇ ਆ ਉਹ ਸਾਡੇ ਲਈ ਇੱਕ ਬਹੁਤ ਵਧੀਆ ਸਾਬਤ ਹੋਣਗੇ ਸਾਡੇ ਲਈ ਤਾਕਤ ਦਾ ਕੰਮ ਕਰਨਗੇ ਔਰ ਲੋਕ ਜਿਹੜੇ ਆ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਜਿਹੜੇ ਉਹ ਵੋਟ ਪਾਉਣਗੇ ਸਤਿ ਸ਼੍ਰੀ ਅਕਾਲ ਜੀ ਇੱਥੇ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕੈਂਪੇਨ ਬਹੁਤ ਅੱਛੀ ਚੱਲ ਰਹੀ ਹੈ ਡੇਲੀ ਜੋ ਹੈ ਮੀਟਿੰਗਸ ਆਪਾਂ ਕਰ ਰਹੇ ਹਾਂ ਰੋਜ਼ ਦੀਆਂ ਜਿੰਨੇ ਵੀ ਪਿੰਡਾਂ ਵਿੱਚ ਜਾ ਸਕੇ ਜਾਇਆ ਜਾ ਰਿਹਾ ਹੈ ਕਿਉਂਕਿ ਹਲਕਾ ਵਾਸੀਆਂ ਨੂੰ ਵੋਟ ਦੀ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ ਅਤੇ ਜੋ ਰਿਸਪੋਂਸ ਹੈ ਉਹ ਵੀ ਬਹੁਤ ਅੱਛਾ ਆ ਰਿਹਾ ਕਿਉਂਕਿ ਜੋ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਾਡੇ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਕੰਮ ਕੀਤੇ ਆ ਪੰਜਾਬ ਦੇ ਵਿੱਚ ਚਾਹੇ ਉਹ ਬਿਜਲੀ ਦੇ ਬਿੱਲ ਦੀ ਗੱਲ ਹੋਵੇ ਚਾਹੇ ਨੌਕਰੀਆਂ ਦੀ ਹੋਵੇ ਜਾਂ ਢੋਲ ਪਲਾਂ ਦੀ ਗੱਲ ਹੋਵੇ ਅਤੇ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਨੇ ਵੀ ਬਹੁਤ ਸਾਰੇ ਕੰਮ ਹੈ ਜੋ ਹਲਕੇ 'ਚ ਕੀਤੇ ਜਿਹਦੇ ਕਰਕੇ ਜੋ ਰਿਸਪੋਂਸ ਹੈ ਸਾਰਾ ਲੋਕਾਂ ਦਾ ਬਹੁਤ ਅੱਛਾ ਮਿਲ ਰਿਹਾ ਬਹੁਤ ਪਿਆਰ ਸਰ ਅੱਜ ਜੋ ਪਿੰਡ ਵਾਸੀਆਂ ਨੇ ਲੱਡੂਆਂ ਦੇ ਨਾਲ ਤੋਲੇ ਇਸ ਦੇ ਨਾਲ ਅੱਜ ਪਿੰਡ ਬਜਰਾਵਤ ਦੇ ਵਿੱਚ ਆਪਾਂ ਆਏ ਹਾਂ